शिकार के फन होंगे। अच्छा मुर्ग बहुत अच्छा है, लड़ाण वाले की जांच नहीं है, उन्होंने किल चाढ़न की जांच नहीं, वो किल बनाने की जांच नहीं, उन्होंने गाले देने की जांच नहीं, वो क्या करेगा चंगा मुर्ग? तो बांग चू चीका निकल गया, वो मुर्ग नहीं पैदा हो सकता, कारी मारने नहीं दिता, कारी कितू मारनी थी, उड्डन ही नहीं होना, तो हम उड़ना मारना की पर ताकत वाल कुकड़ उड़ते हैं, वो कशा बनानिया पैनिया ने, उन्होंने तैयारी करनी पैनी, सारे फेके चोरा इंजे मारने ने, जरा फेका मारना या हाथ की पिछले पले पहला उस कपड़े को लाने से या मुंह से लाने, तवे के उत्ते सट के ना, तो थोड़ा जिना कोसा करके फिर वो मुँह से टकूरा मारी दी ने, मुँह सख्त हो जाता, फिर मुँह एड्डी जल्दी जख्मी नहीं होंगे। ब्रीडर मुर्ग किस तरह का होना चाहिए जिससे बच्चे अगों अच्छा रिजल्ट दें? जी पहली गल तो भाई कुकड़ खानदानी तो हो गया, पर देखनी वो क्वालिटी है, कुकड़ का पट छोटा जी, पट छोटा हो, लत थोड़ी लम्मी हो, थले वाला हिस्सा जरा है पंजे वाला ये थोड़ा लम्मा हो, कुकड़ की पंजा लम्मा होना चाहिए, ये कुकड़ ब्रीडर से अच्छे से खानदानी, पर लत बहुत घट कुकड़ा की, जिदा इन्ना को पट छोटा जिदा अवे भी वह कुकड़ा मार सके, जिदी ये अवे भी वह कुकड़ा मार सकेगा, पर घट शिकारियों को बहुत घट शिकारी, अजकल दो ही होर तरह का हो गया फाइटर जी मुर्गे जे जी या अच्छे बच्चे कर लो, उस दे विच ज्यादा कमाल किस दा, मुर्गे दा या मादी दा? नहीं मादी खानदानी मुर्गा जड़ा है ना, वो मादी जड़ी चंगी है ना, वो अपने बच्चे बनाएगी, मुर्ग दा इतना को कमाल नहीं होगा, मादी दा कमाल। अच्छा। मादी खानदानी अगर फर्ज करो मादी चंगी है या मुर्ग माड़ा है जी, तो फिर के समझो के बच्चे चंगे निकला होने? मादी चंगी है, मादी खानदानी हो, सारे बच्चे ना पाए, दो एक दो बच्चा अपने से पा जाए, वो अपने एक दो बच्चा लाजमी पा जाए, मसलन अच्छा पा जाए। अगर ये कभी है कि 100% मादी का माल है, तो कोई अर्ज नहीं है, अच्छा कोई अर्ज किल मारने वाले मुर्गे की की निशानी? देखो जी किल मारने वाला जो मुर्गा जो किल मार देना, उसकी बड़ी निशानी है, यह उंगल है ना चीची, यह तुम वो किल दे तो पंजे के बिच दे, ए उत्ते थले उहदा पंजा है ना, उत्ते उहदे उंगल रखो दे, उहदे पंजे दे ते उंगल दे विच ओ ए गुजरे, ओ कुकड़ किल कर आवे। अच्छा जिहदे ओ पंजे दी किल उत्ते ज्यादा उच्चे होण दे, ओ किल कट मारे। जिहदे जिहड़े मेन पॉइंट ने ओ किस तरह दे होने चाहीदे ने? देखो जी मुर्ग जिहड़ा ना इसले नूं छड्डीए ना थले, जिहड़े शिकारी ने शकीन आदमी, मैं सारी जिंदगी मुर्गा फड़ के नहीं सके, फड़ लेना मुर्गे नूं टोना उहदी मणके तकने ये तकना जी, मेरे अगे शिकार इंज मुर्गा मैं तां थले तरो, थले मुर्गा तर दे ते मैं मेरा मतलब मैनूं पता लग जांदा मुर्ग कि करेगा कि इहदे कोल है की, तकदियां मैनूं पता लग जांदा भाई कुकड़ कोई लड़ाई भी कहिणी, ये किहड़े घर लड़ेगा, इहदा तोड़ की है, इहदी बात की, फिर अगों शिकार दे फन हुंदे। अच्छा मुर्ग बहुत अच्छा है, लड़ाण वाले की जांच नहीं है, उन्होंने किल चाढ़न की जांच नहीं, वो किल बनाने की जांच नहीं, उन्होंने गाले देने की जांच नहीं, वो क्या करेगा चंगा मुर्ग? ठीक मुर्ग फन लड़ाण वाले का भी है, वो गाले चंगे बन, कुकड़ की सामभ चंगी आवे, कुकड़ सामभे, कुकड़ किल ठीक चाढ़े, ये बात लाजमी। मुर्गे का ताज जी किस तरह का होना चाहिए और तुम किस ताज को पसंद करते हो? मैं तो जी कुकड़ नूं पसंद करदा जे किली गोला वाला आवे, पूरा जा कुकड़ दा किस आवे ते किली गोला दे उत्ते, ओ कुकड़ खूबसूरती च वी ज्यादा हुंदा ते ओ माड़ा वी नहीं हुंदा, जिहड़े असीं आ बनाए ने ना अजकल बेगम ते आ गए ने जी बलैती, ए कोई कुकड़ सील नहीं है, बलैती दा नूं इक वारी चुंबड़ आ जाए ते ओहदे मूंह धोण दे पकाने निकल जांदे, ओ पए आ जांदे, सीलां दा ही कम्म है, सील सीलां दीआं मारां खाए। अजकल मैं देखा है काफी सारे लोग ना बाहरों इंपोर्ट कर रहे ना, वलैती थाई कर लो शामू इस तरह दी नस्ल, की समझ दियो कि वो पाकिस्तानी असीलों तो बेहतर ना या पाकिस्तानी असील उन्हां तो बेहतर ना? पाकिस्तानी असील जिन्हां लोकां रखे ने इन्हां दी ढेर सारे बेहतर, तुहानूं दस्सिया वा जिसले वह मार थले आ जाए वह निकलदा ही नहीं है, मार दा बहादर है, मारदा रहे तो बहादर है, जे मार दे थले आ जाणा तो फिर नहीं निकलना, फिर तो पाकिस्तानी मुर्गे जड़े ने उठन देंदे ही नहीं, ये मार मार के तबाही कर देंगे, ये मार खाने तगड़े ने।
ਠੀਕ ਉਹ ਮਾਰ ਖਾਣ ਦੇ ਭੈੜੇ ਨੇ ਆਪੂ ਮਾਰਦੇ ਰਹਿਣ ਤੇ ਫਿਰ ਸ਼ੇਰ ਨੇ ਆ ਮੈਂ ਤੇ ਮੇਰਾ ਜੂਏ ਨਿਕਲੇ ਨੇ ਉਸ ਦੀ ਬਾਅਦ ਮੈਂ ਤੇ ਸ਼ੌਂਕ ਹੀ ਚੜ ਦਿੱਤੇ ਆ ਉਹਨਾਂ ਨੂੰ ਕੋਈ ਨਹੀਂ ਤੇ ਮੇਰੇ ਸ਼ਗਿਰਦ ਹੈ ਨੀ ਉਹ ਦੱਸਦੇ ਰਹਿੰਦੇ ਨੇ ਗੱਲਾਂ ਸੀਲ ਮੁਰਗੇ ਦੀ ਬਾਂਗ ਕਿਸ ਤਰ੍ਹਾਂ ਦੀ ਛੋਟੀ ਤੇ ਕੜਕਣੀ ਚੀਕਣੀ ਅੱਛਾ ਛੋਟੀ ਬਾਂਗ ਅਵੇ ਦੀ ਕੜਕਣੀ ਅਵੇ ਦੀ ਚੀਕਣੀ ਅਵੇ ਦੀ ਉਹ ਮੁਰਗ ਨਹੀਂ ਪੈਣਾ ਉਹਦੀਆਂ ਬਾਂਗ ਜਿਹਦੇ ਦੰਦਾਂ ਨਾ ਕੁੱਕੜ ਉਹਦੀਆਂ ਬਾਂਗ ਚੋਂ ਚੀਕਾਂ ਨਿਕਲਦੀਆਂ ਉਹ ਮੁਰਗ ਨਹੀਂ ਪੈਣਾ ਮੁਰਗੇ ਦੀਆਂ ਨਲੀਆਂ ਕਿੰਨੀ ਇਕਸਾਮ ਦੀਆਂ ਨੇ ਔਰ ਸਭ ਤੋਂ ਚੰਗੀ ਨਲੀ ਅਸਲ ਵਿੱਚ ਨਾ ਇਹ ਆਪਣੀ ਆਪਣੀ ਸ਼ੌਂਕ ਸ਼ਿਕਾਰ ਦੀ ਬਾਤ ਹੈ ਖੁਸ਼ਕ ਨਲੀ ਹੋਣੀ ਚਾਹੀਦੀ ਹੈ ਸਿੱਪਾਂ ਦੀ ਲੱਤ ਹੋਣੀ ਚਾਹੀਦੀ ਹੈ ਤਰੇਹੜੀਆਂ ਸਿੱਪਾਂ ਹੁੰਦੀਆਂ ਨੇ ਕੁੱਕੜਾਂ ਦੀਆਂ ਲੱਤਾਂ 'ਚ ਤਰੇਹੜੀਆਂ ਝੜੀਆਂ ਬਣੀਆਂ ਪਰ ਮੈਂ ਪਸੰਦ ਕਰਦਾ ਜੇ ਪੀਲੀ ਨੌਕ ਨਾਲ ਮੈਂ ਚਿੱਟੀ ਨਹੀਂ ਪਸੰਦ ਕਰਦਾ ਚਿੱਟੀ ਨਾਲੋਂ ਪੀਲੀ ਵਾਲੇ ਸੀਲ ਬਾਤੇ ਹੋਣ ਇਹਨਾਂ ਕੋਲ ਬਰਦਾਸ਼ਤ ਬਾਤੀ ਇਹਦੇ ਤੁਸੀਂ ਜ਼ਿਕਰ ਕੀਤਾ ਰੰਗ ਦਾ ਜਾ ਨਲੀਆਂ ਟੋਟਲ ਹੈ ਕਿੰਨੀ ਕਿਸਮ ਦੀਆਂ ਨੇ ਇਹਨਾਂ ਦੀ ਕਾਫੀ ਦੇ ਨਾ ਜਿਕਣ ਜਿਕਣ ਕੁੱਕੜਾਂ ਦੀਆਂ ਆਪਣੀਆਂ ਆਪਣੀਆਂ ਨਸਲਾਂ ਤੇ ਅੱਛਾ ਇਹਨਾਂ ਦੀਆਂ ਨਸਲਾਂ ਤੇ ਉਹ ਜਿਹੜੇ ਦੱਸਣੇ ਨਾ ਉਹ ਮੀਆਂ ਵਾਲੀ ਦੇ ਕੁੱਕੜ ਨੇ ਨਵਾਬਾਂ ਦੇ ਉਹਨਾਂ ਦੀਆਂ ਤਰੇਹੜੀਆਂ ਵਿੱਚ ਸਿੱਪਾਂ ਝੜੀਆਂ ਬਣੀ ਸਿੱਪਾਂ ਦੇ ਵਿੱਚ ਡਾਢੀ ਖੁਸ਼ਕ ਲਾਤੇ ਉਹਨਾਂ ਦੀ ਤੇ ਡਾਢੇ ਕੁੱਕੜ ਨੇ ਚੰਗੇ ਕੁੱਕੜ ਬੰਦ ਗੱਦੀ ਵਾਲੇ ਮੁਰਗੇ ਨੇ ਜਿਹੜੇ ਜਾ ਇਹ ਸਮਝਦੇ ਹੋ ਕਿ ਖੁੱਲੇ ਕਿੱਲਾਂ ਵਿੱਚ ਕਾਮਯਾਬ ਨੇ ਨਹੀਂ ਜਿਹੜੇ ਇਹਨਾਂ ਨਾਲ ਸ਼ਿਕਾਰੀ ਸ਼ਿਕਾਰੀਆਂ ਮੁਰਗ ਬਣਾਏ ਨੇ ਨਾ ਸਾਡੇ ਕੁੱਕੜ ਬੰਦ ਕਿਤੇ ਵੀ ਲੜ ਜਾਣ ਖੁੱਲੇ ਕਿਤੇ ਵੀ ਲੜ ਜਾਣ ਹੁਣ ਮੇਰੇ ਮੁਰਗ ਸੀ ਨਾ ਉਹ ਖੁੱਲੇ ਕਿਤੇ ਵੀ ਲੜਦੇ ਬੰਦ ਕਿਤੇ ਵੀ ਲੜਦੇ ਤੇ ਜਿਹੜੇ ਨਾ ਬੰਦ ਕਿਤਿਆਂ ਵਾਲੇ ਇਹ ਸਾਡੇ ਕੁਜਰਾਂ ਵਾਲੇ ਲਾਹੌਰ ਤਕਰੀਬਨ ਕੁੱਕੜ ਐ ਨੇ ਬੰਦ ਕਿਤਿਆਂ ਵਾਲੇ ਸਿਆਲਕੋਟ ਨੇ ਗੁਜਰਾਤ ਵੀ ਐ ਨੇ ਪਰ ਉਹ ਲੋਕਾਂ ਦੀ ਸ਼ਕੀਨਾਂ ਦੀ ਬਾਤ ਉਹ ਲੋਕ ਸ਼ਿਕਾਰੀ ਨੇ ਸ਼ੌਂਕ ਕਰਦੇ ਨੇ ਤੇ ਜਿਹੜੇ ਆ ਖੁੱਲਿਆ ਕਿਤਿਆਂ ਵਾਲੇ ਨੇ ਜੋ ਜਵਾਰੀਏ ਲੋਕ ਨੇ ਸਾਡੇ ਦੇਖਣ ਵਾਲਿਆਂ ਨੂੰ ਇਹ ਦੱਸੋ ਕਿ ਕਾਰੀ ਕਿਹੜਾ ਮੁਰਗਾ ਮਾਰਦਾ ਹੈ ਔਰ ਕਾਰੀ ਮਾਰਨ ਵਾਲੇ ਮੁਰਗੇ ਦੀ ਨਿਸ਼ਾਨੀ ਕੀ ਹੈ ਅਸਲ ਵਿੱਚ ਇਹ ਨਿਸ਼ਾਨੀ ਇਹਦੀ ਕੋਈ ਐਸੀ ਨਹੀਂ ਹੈ ਬਈ ਇਹਦੀ ਨਿਸ਼ਾਨੀ ਇਹ ਮੁਰਗੇ ਦਾ ਪਤਾ ਲੱਗਦਾ ਇਹ ਕਾਰੀ ਮਾਰਦਾ ਇਹ ਨਸਲ ਉਹਦੀ ਦੇ ਬਾਅਦ ਤੇ ਉਹਦੀ ਨਸਲ ਦੇ ਬਾਅਦ ਵਿੱਚ ਬੜਾ ਹੀ ਚੰਗਾ ਮੁਰਗਾ ਬੜਾ ਹੀ ਚੰਗਾ ਤੇ ਅਗਲਾ ਉਹ ਕਾਰੀ ਮਾਰਨ ਨਹੀਂ ਦਿੰਦਾ ਕਾਰੀ ਕਿਥੋਂ ਮਾਰਨੀ ਸੀ ਸਾਡੇ ਕੋਲ ਮੇਰੇ ਸ਼ਗਿਰਦ ਉਹਦੇ ਕੋਲ ਕੁੱਕੜ ਸੀ ਆਮ ਕੁੱਕੜ ਸੀ ਮੰਡੀ ਦੀ ਆਉਂਦੇ ਸੀ ਮੀਆਂ ਵਾਲੀ ਦੀ ਜੀ ਤੇ ਪੱਠਾ ਸੀ ਇਹ ਤੇ ਕੁੱਕੜ ਨੂੰ ਲੱਤ ਮਾਰਦਾ ਤੇ ਕੁੱਕੜ ਮੇਰਾ ਮਤਲਬ ਉਹ ਵੀ ਸੱਟ ਹੀ ਚੜਦਾ ਮਾਰ ਹੀ ਚੜਦਾ ਉਹਦਾ ਪਿਛਲੇ ਖਾਨਦਾਨ ਦਾ ਕੋਈ ਪਤਾ ਨਹੀਂ ਸੀ ਕਿਹਦਾ ਖਾਨਦਾਨ ਆਈ ਹੈ ਬਸ ਕੁਦਰਤੀ ਕੋਈ ਨੂਰ ਵੀ ਹੁੰਦਾ ਜਾਨਵਰ ਜਾਨਵਰ ਦੇ ਵਿੱਚ ਨੂਰ ਹੋਣਾ ਵਾਧਾ ਲਾ ਗਿਆ ਫਾਈਟ ਦੇ ਵਿੱਚ ਜੀ ਲੱਤਾਂ ਦਾ ਜ਼ਿਆਦਾ ਕਮਾਲ ਹੈ ਜਾਂ ਪਰਾਂ ਦਾ ਨਹੀਂ ਪਤਾ ਜੀ ਕਿ ਜਾਨਵਰ ਜਿਸ ਦੀਆਂ ਕਸ਼ਾਂ ਬਣੀਆਂ ਨੇ ਪਰ ਜਿਹਦੀ ਮਜ਼ਬੂਤੀ ਕੀਤੀ ਉਹਨੇ ਲੱਤ ਦਾ ਕਮਾਲ ਨਹੀਂ ਹੈ ਲੱਤ ਤੇ ਉਹਨੇ ਮਾਰਨੀ ਹੈ ਜੇ ਪਰਾਂ 'ਚ ਤਾਕਤ ਹੋਣਾ ਤੇ ਮਾਰਨੀ ਜੇ ਉਹਨੂੰ ਕੋਈ ਉੱਡਣ ਹੀ ਨਹੀਂ ਆਉਣਾ ਉਹਦੇ ਕੋਲ ਉੱਡਣ ਹੀ ਨਹੀਂ ਆਉਣਾ ਤੇ ਹੁਣ ਉੱਡਣਾ ਮਾਰਨਾ ਕੀ ਅੱਛਾ ਪਰਾਂ ਦੀ ਤਾਕਤ ਨਾਲ ਕੁੱਕੜ ਉੱਡਦੇ ਨੇ ਉਹਦੀਆਂ ਕਸ਼ਾਂ ਬਣਾਉਣੀਆਂ ਪੈਂਦੀਆਂ ਨੇ ਉਹਨਾਂ ਨੂੰ ਤਿਆਰੀ ਕਰਨੀ ਪੈਂਦੀ ਹੈ ਸਾਰੇ ਮੋਲ ਨੇ ਪੱਲਿਆਂ ਦਾ ਸਾਈਜ਼ ਛੋਟਾ ਹੋਣਾ ਚਾਹੀਦਾ ਵੱਡਾ ਹੋਣਾ ਚਾਹੀਦਾ ਪੱਲੇ ਕੋਣੇ ਕਿਸ ਤਰ੍ਹਾਂ ਦੇ ਚਾਹੀਦੇ ਨੇ ਪੱਲੇ ਵੱਡੇ ਹੋਣੇ ਚਾਹੀਦੇ ਨੇ ਛੋਟੇ ਨਹੀਂ ਦਸਤੇ 'ਚ ਵੱਡੇ ਨਹੀਂ ਨਿੱਕੇ ਨਹੀਂ ਹੋਣੇ ਚਾਹੀਦੇ ਦਸਤੇ ਕੁੱਕੜ ਦੇ ਉਹਦੀ ਪਿੱਛੇ ਗੰਢ ਹੁੰਦੀ ਹੈ ਉਸ ਦੀ ਵੀ ਐਂਚੀ ਦੋ ਲੰਬੇ ਹੋਣੇ ਚਾਹੀਦੇ ਨੇ ਫਿਰ ਜਿੰਨਾ ਚੈੜਾ ਹੋਵੇ ਉਹਦਾ ਖੰਭ ਕੁੱਕੜ ਦਾ ਉਨਾ ਹੀ ਕੁੱਕੜ ਦੀ ਉਡਾਲ ਜ਼ਿਆਦਾ ਜਿੰਨੀ ਉਹਦੇ ਖੰਭ ਘੱਟ ਮੰਡੇ ਉਹਦੇ ਖੰਭ ਪਤਲੇ ਮੰਡੇ ਉਹਦੀ ਡਾਰੀ ਘੱਟ ਸਭ ਤੋਂ ਜਿਹੜੀ ਚੰਗੀ ਦੁੰਬ ਹੈ ਉਹ ਕਿਸ ਤਰ੍ਹਾਂ ਦੀ ਹੈ ਉਹ ਜ਼ੇਰ ਦੁੰਬੇ ਜ਼ੇਰ ਦੁੰਬਾ ਦੁੰਬਾ ਵੈ ਸਿੱਧਾ ਦੁੰਬ ਅਚਾਵੇਂ ਪੂਛਲੇ ਵਾਲੇ ਵੀ ਹੈ ਚਾਵਾਂ ਪੂਛਲੇ ਜਿੰਨੀ ਬਾਅਦ ਕੋਈ ਉਹਨਾਂ ਦੇ ਪੂਛਲ ਬਿਲਕੁਲ ਥੱਲੇ ਜਿੰਨੀ ਨਾਲ ਜ਼ੇਰ ਦੁੰਬਾ ਮੁਰਗ ਚੰਗਾ ਫਿਰ ਮੁਰਗਾ ਜਿਹੜਾ ਉਸਨੂੰ ਤਿਆਰੀ ਕਿਸ ਤਰ੍ਹਾਂ ਦੇਣੀ ਚਾਹੀਦੀ ਹੈ ਦੇਖੋ ਜੀ ਅਸੀਂ ਇਹ ਵੇਖਿਆ ਜੀ ਮੈਂ ਤੇ ਸਾਰੀ ਜ਼ਿੰਦਗੀ ਨਹੀਂ ਜੇ ਕੀਤਾ ਕੰਮ ਜਿਹੜਾ ਦੂਜਿਆਂ ਸ਼ਿਕਾਰੀਆਂ ਵਾਲਾ ਮੈਂ ਤੇ ਸਵੇਰੇ ਕੁੱਕੜ ਨੂੰ ਲੈਣਾ ਉਹਦੇ ਪੈਰ ਧੋਣੇ ਨੇ ਉਹਦਾ ਮੂੰਹ ਧੋਣਾ ਉਹਦੇ ਬੱਤੀ ਕਰਨੀ ਗਲੇ 'ਚ ਤੇ ਉਹਨੂੰ ਲੈ ਆਉਣੇ ਬਾਹਰ ਉਹਨੂੰ ਤੋਰੇ ਕਰਾਂਗੇ ਪੋਲਾ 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 ਉਹਨੂੰ ਨਾ ਅੱਧਾ ਘੰਟਾ ਘੰਟਾ ਅੱਧਾ ਘੰਟਾ ਉਹਨੂੰ ਤੋਰੇ ਕਰਾਂਗੇ ਤੋਰੇ ਕਰਾਉਣ ਵਾਲਾ ਮੁਰਗ ਜਿਹੜਾ ਉਹ ਮੁਰਗ ਥੱਕਦਾ ਨਹੀਂ ਹੁਣ ਤੇ ਦੌਰ ਹੋਰ ਆ ਗਿਆ ਹੁਣ ਤੇ ਉਹ ਮਜ਼ਾਇਲ ਆ ਗਏ ਨੇ ਉਹ ਚੁਰੀਆਂ ਚਾੜੀਆਂ ਚੱਲ ਜਾਂਦੇ ਆ ਦੋ ਤਿੰਨ ਮਿੰਟ ਵਿੱਚ ਉਹ ਮੁਰਗ ਇੱਕ ਫਾਰਗ ਹੋ ਗਿਆ ਸਾਡੇ ਦੌਰ ਦੇ ਵਿੱਚ ਅਸੀਂ ਕਿ ਅਸੀਂ ਸੀਲ ਵੇਖਦੇ ਤੇ ਨੱਤਾਂ ਗਿੱਤੇ ਬੰਨ ਕੇ ਲੜਾਉਣਾ ਜਿਹੜਾ ਮੁਰਗ ਚੰਗਾ ਜੀ ਦੀ ਤਿਆਰੀ ਚੰਗੀ ਹੈ ਸੀਲ ਹੈ ਉਹ ਮੁਰਗ ਨੂੰ ਮਾਰ ਲੈਂਦਾ ਉਹਦੀ ਤਿਆਰੀ ਤੇ ਸ਼ਿਕਾਰੀ ਦਾ ਬੜਾ ਲਾਜ਼ਮੀ ਹੈ
ਕਿ ਬੰਦੇ ਨੂੰ ਪਤਾ ਵੀ ਕੁੱਕੜ ਨੂੰ ਸਾਂਭਣਾ ਕਿੱਕਣ, ਕੁੱਕੜ ਦੀ ਤਿਆਰੀ ਕੀ ਹੈ। ਫਿਰ ਅਸੀਂ ਡਾਰੀਆਂ ਵੀ ਦਿੰਦੇ ਸੀ, ਇਹ ਨਹੀਂ ਵਾ ਮੈਂ ਡਾਰੀਆਂ ਨਹੀਂ ਸੀ ਦਿੰਦਾ, ਡਾਰੀਆਂ ਦੇਣੀਆਂ ਨੇ 25-25, 30-30 ਕਰਕੇ ਡਾਰੀਆਂ ਦੇਣੀਆਂ ਨੇ, 100 ਤੱਕ ਡਾਰੀ ਦੇਣੀਆਂ, 25-30 ਦੇ ਲਈਆਂ ਨੇ, ਉਹਨੂੰ ਹੱਥ ਮਾਰ ਲਿਆ, ਉਹਨੂੰ ਤਿਆਰ ਕਰ ਲਿਆ, ਫਿਰ ਉਹਨੂੰ ਡਾਰੀਆਂ ਦੇਣੀਆਂ ਨੇ, ਫਿਰ ਮਾਰ ਲਿਆ, ਫਿਰ ਸ਼ਾਮੀ ਉਹਦੀਆਂ ਸੇਕੇ ਟਕੋਰਾਂ ਮਾਰਨੀਆਂ। ਸੇਕੇ ਟਕੋਰਾਂ ਇੰਝ ਮਾਰਨੇ ਨੇ, ਉਹ ਜਿਹੜਾ ਸੇਕਾ ਮਾਰਨਾ ਜਾਂ ਹੱਥ ਦੀ ਪਿਛਲੇ ਪੱਲੇ ਪਹਿਲਾਂ ਉਸ ਕੱਪੜੇ ਨੂੰ ਲਾਉਣਾ ਤੇ ਜਾਂ ਮੂੰਹ ਤੇ ਲਾਉਣਾ, ਫਿਰ ਉਹਦੇ ਮੂੰਹ ਤੇ ਕੱਪੜਾ ਲਾਉਣਾ, ਠੀਕ ਹੋ ਗਿਆ, ਫਿਰ ਉਹਦੇ ਮੂੰਹ ਦੀ ਮਜ਼ਬੂਤੀ ਬਣੇਗੀ ਤੇ ਕੁੱਕੜ ਜਿਹੜਾ ਉਹਨੂੰ ਟੋਕੀ ਕਰੇਗਾ ਉਹਨੂੰ ਆਈਆਂ ਦੀ ਪਰਵਾਹ ਨਹੀਂ ਹੋਣੀ। ਫਿਰ ਮੈਂ ਇੱਕ ਪਾਣੀ ਬਣਾਉਣਾ ਜਾਂ ਜਿਹਦੇ ਵਿੱਚ ਉਹਨੂੰ ਸਕੜੇ ਸ਼ਕੜੇ ਪਾਈਦੇ ਨੇ, ਵਿੱਚ ਦਾਤਨ ਪਾਈਦਾ ਤੇ ਅਜਰਾ ਸੁਨਾਨੀਆਂ ਮਾਰਦੀਆਂ ਨੇ ਦਾਤਨ, ਇਹ ਤੇ ਇਹਦਾ ਫਿਰ ਵਿੱਚ ਉਹ ਥੋੜ੍ਹੀ ਫਟਕੜੀ ਪਾਈ ਦੀ ਹੈ, ਫਿਰ ਉਹ ਨਾ ਤਵੇ ਦੇ ਉੱਤੇ ਸੱਟ ਕੇ ਨਾ ਤੇ ਥੋੜ੍ਹਾ ਜਿਹਾ ਕੋਸਾ ਕਰਕੇ ਫਿਰ ਉਹਦੇ ਮੂੰਹ ਤੇ ਟਕੂਰਾਂ ਮਾਰੀ ਦੀਆਂ ਨੇ, ਉਹਦਾ ਮੂੰਹ ਸਖ਼ਤ ਹੋ ਜਾਂਦਾ, ਫਿਰ ਮੂੰਹ ਐਡੀ ਜਲਦੀ ਜ਼ਖਮੀ ਨਹੀਂ ਹੁੰਦਾ, ਉਹਦਾ ਮੂੰਹ ਸਖ਼ਤ ਹੋ ਜਾਂਦਾ। ਪਰ ਉਹ ਸਾਰਾ ਉਹਨੂੰ ਸਕੜਿਆਂ ਦਾ ਕਮਾਲ ਤੇ ਉਸਤਾਦ ਦਾ ਕਮਾਲ ਹੈ, ਤਰੀਕੇ ਕਿਹੜੇ ਨਾਲ ਉਹਨੂੰ ਤਿਆਰ ਕਰਨੇ ਤੇ ਕਿਸ ਤਰ੍ਹਾਂ ਸੇਕੇ ਮਾਰਨੇ। ਠੀਕ ਹੋ ਗਿਆ, ਜ਼ਬਰਦਸਤ, ਤੁਸੀਂ ਬੜੀ ਜ਼ਬਰਦਸਤ ਤਿਆਰੀ ਦੱਸੀ ਹੈ ਸਾਡੇ ਦੇਖਣ ਵਾਲਿਆਂ ਨੂੰ।